ਸਤਿਗੁਰ ਸਾਰਿਆਂ ਨੂੰ ਤੇ ਅੱਜ ਆਪਾਂ ਚੱਲੇ ਆ ਸਕੂਲੇ ਪੇਪਰ ਦੇਣ ਤੇ ਆਪਣੇ ਕੋਲ ਫੋਨ ਅੱਜ ਬੱਸ 'ਚ ਜਾਵਾਂਗੇ ਤੇ ਆਪਾਂ ਪੇਪਰ ਦੇਵਾਂਗੇ ਮੈਂ ਸੋਚਿਆ ਬਲੌਗ ਬਣਾ ਲਈ ਆਪਾਂ ਕਈ ਦਿਨਾਂ ਬਾਅਦ ਹੁਣ ਆਪਾਂ ਬਲੌਗ ਬਣਾ ਰਹੇ ਹਾਂ ਕੀ ਕਰੀਏ ਕੰਮ ਬਹੁਤ ਸੀਗਾ ਤੇ ਉੱਧਰੋਂ ਫੋਨ ਖਰਾਬ ਹੋ ਗਿਆ ਸੀਗਾ ਤੇ ਆਈ ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਨੱਚਦੇ ਟੱਪਦੇ ਫਿਰਦੇ ਹੋਵੋਗੇ ਮੈਂ ਵੀ ਨੱਚਦਾ ਟੱਪਦਾ ਹੀ ਫਿਰਦਾ ਅਤੇ ਹੁਣ ਆਪਾਂ ਪੇਪਰ ਦੇਣ ਜਾ ਰਹੇ ਹਾਂ ਅਤੇ ਆਪਾਂ ਬੱਸ 'ਚ ਮਿਲਦੇ ਹਾਂ ਫਿਰ ਤੁਹਾਨੂੰ ਅਤੇ ਦੇਖਦੇ ਹਾਂ ਚੱਲਦੇ ਹਾਂ ਚਲੋ ਚੱਲਦੀ ਹੈ ਅੱਛਾ ਜੀ ਚੱਲ ਰਹੀ ਹੈ ਵੀਡੀਓ ਸਾਡੇ ਪਿੰਡ ਦੇ ਚਿੱਡੂ ਜਵਾਕ ਉਹ ਵੀ ਆ ਵਿੱਚ ਤੂੰ ਵੀ ਆ ਵਿੱਚ ਆ ਵਿੱਚ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਪਤਾ ਮੈਂ ਤੁਹਾਨੂੰ ਗੁਰਮਜੋ ਸਿੰਘ ਹਾਰਨ ਭਾਈ ਹੌਲੀ ਮਾਰ ਤੇ ਅੱਜ ਆਪਾਂ ਗੱਗੂ ਦੇ ਲਾਈਵ ਹੋਏ ਹਾਂ ਯਾਰ ਤੂੰ ਦੇਖ ਲੈ ਆਪਣੀ ਹੋਰ ਫਿਰ ਭਾਈ ਤੇ ਆਪਾਂ ਯਾਰ ਬੱਸ 'ਚ ਬੈਠੇ ਹਾਂ ਓਏ ਦੇਖੋ ਸਾਰੇ ਯਾਰ ਲੋਕ ਫੋਨ ਲੈ ਕੇ ਜਾਣ ਤੋਂ ਡਰਦੇ ਪੁਲਿਸ ਤਾਂ ਏਅਰਪੋਰਟ ਵੀ ਲੈ ਕੇ ਜਾ ਰਿਹਾ ਡਿਊਟੀਆਂ ਕਰਨ ਵਾਲੀਆਂ ਤੇ ਇੱਕ ਆਹ ਲਾਊਗਾ ਦੇਖੋ ਇੱਕ ਲਾਉਣੀਆਂ ਦਾ ਦੇਖ ਲਓ ਉੱਧਰ ਬੈਠੇ ਨੇ ਸਾਰੀ ਸੰਗਤ ਤੇ ਸਾਡੇ ਤਿੰਨ ਜਣਿਆਂ ਦਾ ਪੇਪਰ ਆ ਆਪਾਂ ਦੇ ਜਾ ਰਹੇ ਹਾਂ ਕਿਉਂ ਚੱਲ ਪਾਉਣਾ ਪੇਪਰ ਆਪਾਂ ਤੁਹਾਨੂੰ ਹੁਣ ਉੱਥੇ ਸਕੂਲੇ ਮਿਲਾਂਗੇ ਜੇ ਟਾਈਮ ਹੋਇਆ ਤਾਂ ਜੇ ਨਾ ਹੋਇਆ ਤਾਂ ਆਪਾਂ ਫਿਰ ਤੁਹਾਨੂੰ ਆਪਾਂ ਪੇਪਰ ਤੋਂ ਬਾਅਦ ਮਿਲਾਂਗੇ ਅਤੇ ਆਪਾਂ ਮਿਲਦੇ ਹਾਂ ਆ ਖੜੇ ਹਾਂ ਅਸੀਂ ਪੇਪਰ ਦੇ ਆਏ ਅਤੇ ਹੁਣ ਬੱਸ ਅੱਡੇ ਵੱਲ ਨੂੰ ਜਾ ਰਹੇ ਹਾਂ ਅਤੇ ਮੁੰਡਾ ਤੋਂ ਫੜ ਕੇ ਲੈ ਕੇ ਆ ਰਿਹਾ ਸਮਾਨ ਕਿਵੇਂ ਹੋਇਆ ਪੇਪਰ ਹੋਏ ਇੰਗਲਿੰਗ ਲਿੰਗ ਅਤੇ ਹੁਣ ਆਪਾਂ ਕੋਲ ਖਾਵਾਂਗੇ ਯਾਰ ਭੁੱਖ ਲੱਗੀ ਪਈ ਆ ਸਵੇਰ ਦਿਨ ਕੁਛ ਨਹੀਂ ਖਾਂਦਾ ਠੀਕ ਹੈ ਕਿੰਨਾ ਚਲੋ ਮਿਲਦੇ ਹਾਂ ਹੁਣ ਆਪਾਂ ਖਾਣੇ ਲੈਂਦੇ ਹਾਂ ਮੁੰਡੇ ਨੂੰ ਲਿਆਉਂਦਾ ਸਮਾਨ ਅਤੇ ਖਾਵਾਂਗੇ ਆਹ ਦੇਖੋ ਯਾਰ ਅਸੀਂ ਪੈਪਸੀ ਪੀਂਦੇ ਜਾ ਰਹੇ ਹਾਂ ਅਤੇ ਆ ਆਪਾਂ ਪੈਸੇ ਖਵਾ ਰਹੇ ਹਾਂ ਅਤੇ ਅੱਜ ਬਾਕੀ ਸਾਰੇ ਘਰੇ ਨੇ ਅਤੇ ਆਪਾਂ ਬਹੁਤ ਬਣਾ ਰਹੇ ਹਾਂ ਅਤੇ ਆਪਾਂ ਹੁਣ ਜਰਗ ਚੌਂਕ ਚੱਲਦੇ ਹਾਂ ਉੱਥੋਂ ਬੱਸ ਬੁੱਸ ਫੜਾਂਗੇ 1:40 ਵਾਲੀ ਮਿਲਦੇ ਹਾਂ ਬੱਸ 'ਚ ਬਹਿ ਕੇ ਅਤੇ ਬੱਸ ਸਟੈਂਡ 'ਤੇ ਬੈਠੇ ਹਾਂ ਆਪਾਂ ਵਿਹਲੇ ਅਤੇ ਬੱਸ ਉੱਤੀ ਨਾ ਉਹ ਕਹਿੰਦੇ ਮੈਂ ਫੋਨ ਕਰੂੰਗਾ ਜਾਂ ਬੱਸ ਉੱਤੀ ਅਤੇ ਮੁੰਡੇ ਫੋਨ ਕਰਨਗੇ ਦੂਜੇ ਮੁੰਡੇ ਅੱਡੇ 'ਤੇ ਬੈਠੇ ਨੇ ਅਤੇ ਮੈਂ ਅੱਡੇ 'ਤੇ ਖੜੀ ਹਾਂ ਮੀਂਹ ਆ ਗਿਆ ਸਫਾਰੀ ਲੈ ਕੇ ਆ ਜਾ ਸੋਹਣਿਆ ਜਾਂ ਸਾਡੇ ਨਾਮ ਦਾ ਬਾਈ ਅਤੇ ਹੁਣ ਫਿਰ ਚੰਗਾ ਆਪਾਂ ਬੱਸ 'ਚ ਬੈਠੇ ਹਾਂ ਸਾਰੇ ਪਾਈਨੀਅਰ ਵਾਲੀ ਦੇਖ ਜੱਸੂ ਓਏ ਜੱਸੂ ਆਪਾਂ ਘਰੇ ਆ ਰਹੇ ਹਾਂ ਅਤੇ ਘਰੇ ਆ ਕੇ ਮਿਲਦੇ ਹਾਂ ਤੁਹਾਨੂੰ ਬੋਲ ਇਹ ਹੈ ਆਹ ਬਾਬਰ ਪੁਰ ਦਾ ਕੋਈ ਬਾਬਰ ਪੁਰ ਦਾ ਭਾਈ ਨਹੀਂ ਇਹ ਬਾਬਰ ਪੁਰ ਦਾ ਨਹੀਂ ਆਪਾਂ ਹੁਣ ਚੱਲੇ ਹਾਂ ਘਰੇ ਅਤੇ ਆਪਾਂ ਗੇਟ ਮੋਟ ਦੂਜੇ ਮੁੰਡੇ ਬਾਬਰਪੁਰ ਉੱਤਰ ਗਏ ਸੀਗੇ ਅਤੇ ਉਹ ਵੀ ਨਿਕਲ ਗਏ ਜਿਹੜਾ ਆਪਣੇ ਨਾਲ ਮੁੰਡਾ ਸੀਗਾ ਅਤੇ ਹੁਣ ਅਸੀਂ ਦੋਵੇਂ ਵਿਚਾਰੇ ਇੰਨੀ ਧੁੱਪ 'ਚ ਤੁਰੇ ਜਾ ਰਹੇ ਹਾਂ ਲੈਣਾ ਕੱਪੜਾ ਤਾਂ ਫਟ ਮੂੰਹ 'ਤੇ ਲੈ ਲਾ ਸਾਰਾ ਹੀ ਲੈ ਲਿਆ ਚੱਲ ਚੰਗਾ ਬਾਈ ਕਿਵੇਂ ਲੱਗਿਆ ਵਲੌਗ ਦੱਸਿਓ ਚੰਗਾ ਬਾਏ ਕਰਦੇ ਬਾਏ ਬਾਏ